पीर पैगंबरा ने आख्या, जोगिया ने आख्या, सिद्धा ने आख्या, होर कईया साधा ने आख्या, घर बार छड़ के इस दुनिया नू छड़ के किसे पहाड़ दी खंदर विच जाके बैठ जाओ, तपस्या साधो, फिर वो परमात्मा मिलेगा। लेकिन गुरु साहब ने एक गल नहीं आखी। गुरु साहब तो कहते हैं, कहे नानक गुरु प्रसाद दी जिन्ना लिव लागी तिन्नी विचे माया पाया। घर बार नूं छड़न दी लोड़ नहीं, त्यागन दी लोड़ नहीं, दौलत मकान
ਕੋਠੀਆਂ ਨੂੰ ਤਿਆਗਣ ਦੀ ਲੋੜ ਨਹੀਂ। 36 ਪ੍ਰਕਾਰ ਦੇ ਭੋਜਨ ਜੋ ਇਨਸਾਨ ਵਾਸਤੇ ਇੱਕ ਵਾਜੂ ਨਿਮਤ ਬਖਸ਼ੀ ਹੈ, ਨਿਮਤ ਇਹ ਵਡਮੁੱਲੀਆਂ ਚੀਜ਼ਾਂ, ਪਾਣੀ, ਤਾਜ਼ੀ ਹਵਾ, ਇਹ ਸਭ ਚੀਜ਼ਾਂ ਵਾਜੂ ਦੇ ਦਿੱਤੀਆਂ ਹੋਈਆਂ ਹਨ। ਭਲਾ ਇਹਨਾਂ ਨੂੰ ਛੱਡ ਕੇ ਫਿਰ ਜਾਣਾ ਕਿੱਥੇ ਹੈ? ਗੁਰੂ ਸਾਹਿਬ ਕਹਿੰਦੇ ਹਨ, ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਖਜ਼ਾਨਾ ਨਾਮ ਦਾ ਤੇਰੇ ਅੰਤਰ ਹੈ, ਸਿਰਫ ਗੁਰੂ ਲੱਭਣ ਦੀ ਲੋੜ ਹੈ। ਭਲਾ ਸਤਿਗੁਰੂ ਨਾਨਕ ਤੋਂ ਹੋਰ ਵੱਧ ਕੇ ਸਾਡਾ ਕਿਹੜਾ ਗੁਰੂ ਹੋ ਸਕਦਾ ਹੈ? ਸਤਿਗੁਰੂ ਨਾਨਕ ਦੇ 10 ਜਾਮੇ ਹਨ, ਜੋਤ ਇੱਕੋ ਹੀ ਹੈ, ਔਰ ਦਸਵਾਂ ਪਾਤਸ਼ਾਹ ਜੀ ਦੀ ਜਾਗਦੀ ਜੋਤ, ਜਿਸ ਦੀ ਹਜ਼ੂਰੀ 'ਚ ਆਪਾਂ ਬੈਠੇ ਹਾਂ ਸਾਰੇ ਰਲ ਕੇ। ਗੁਰੂ ਨਾਨਕ ਨਾਮ ਲੇਵਾ ਸਿੱਖ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਿਸ ਨੂੰ ਆਖਿਆ ਹੈ, ਸਭ ਸਿੱਖਣ ਕੋ ਹੁਕਮ ਹੈ, ਸਾਰੇ ਪਿਆਰ ਨਾਲ ਆਖੋ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਧਾਂ ਨੇ ਪੁੱਛਿਆ ਸੀ ਗੁਰੂ ਨਾਨਕ ਸਾਹਿਬ ਨੂੰ, ਤੇਰਾ ਗੁਰੂ ਦੱਸ ਸਕਦੇ ਹੋ, ਤੁਹਾਡਾ ਗੁਰੂ ਕੌਣ ਹੈ? ਆਖਿਆ ਸੀ, ਸ਼ਬਦ ਗੁਰੂ ਸੁਰਤ ਬਨ ਚੇਲਾ। ਜੇ ਸ਼ਬਦ ਤੇ ਸੁਰਤ ਦਾ ਮੇਲ ਹੋ ਜਾਏ, ਜੋ ਗੁਰੂ ਨਾਨਕ ਸਾਹਿਬ ਦੇ ਬਚਨ ਹੈ, ਬਾਣੀ ਆਖਦੀ ਹੈ, ਗੁਰ ਕਾ ਬਚਨ ਬਸੇ ਜੀ ਨਾਲੇ, ਫਿਰ ਇਸ ਦੇ ਵਾਸਤੇ ਇਹਨੂੰ ਕੋਈ ਡਰ ਨਹੀਂ। ਜਲ ਨਹੀਂ ਡੁੱਬੇ, ਤਸਕਰ ਨਹੀਂ ਲੇਵੇ, ਭਾਹੇ ਨਾ ਸਾਕੇ ਜਾਲੇ। ਇਸ ਵਾਸਤੇ ਕਹਿੰਦੇ ਹਨ, ਸ਼ਬਦ ਗੁਰੂ ਸੁਰਤਨ ਚੇਲਾ। ਆਓ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਮਨ ਨੂੰ ਸਮਝਾਇਆ ਕਿ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਪਾਲ, ਵਸਤ ਤੇਰੇ ਅੰਦਰ ਹੈ, ਵਸਤ ਤੇਰੇ ਅੰਦਰ ਹੈ, ਸਿਰਫ ਗੁਰੂ ਨਾਨਕ ਦਾ ਆਸਰਾ ਲੈਣ ਦੀ ਲੋੜ ਹੈ। ਸ਼ਬਦ ਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ, ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ, ਇਸ ਦਾ ਆਸਰਾ ਲੈਣ ਦੀ ਲੋੜ ਹੈ। ਬਸ ਆਓ, ਆਪਾਂ ਵੀ ਸਾਰੇ ਆਪਣੇ ਮਨ ਨੂੰ ਸਮਝਾਈਏ, ਗੁਰੂ ਦਾ ਆਸਰਾ ਨਾ ਛੱਡੀਏ, ਗੁਰੂ ਦੀ ਟੇਕ ਨਾ ਛੱਡੀਏ, ਗੁਰੂ ਦੇ ਆਸਰੇ, ਗੁਰੂ ਦੇ ਪਰਨੇ ਵਿੱਚ ਰਹੀਏ। ਮਨ ਮੇਰਿਆ ਅੰਤਰ ਤੇਰੇ ਗੁਰਮੁਖ ਨਗਰ ਨਿਹਾਲ।
ਸਦਾ ਤਤ ਸਮਾਉ ਜੀਓ ਮਨ ਮੇਰਿਆ ਤੂੰ ਸਦਾ ਤਤ ਸਮਾਉ ਜੀਓ ਆਪਣੇ ਘਰ ਤੂੰ ਸੁਖ ਵਸੇ ਪੋ ਨਾ ਸਕੇ ਜਮ ਕਾਲ ਜੀਓ ਕਾਲ ਜਾਲ ਜਮ ਜੋਇ ਨ ਸਕੇ ਸਾਚੇ ਸ਼ਬਦ ਲਿਵਲਾਏ ਸਦਾ ਸੱਚ ਰਤਾ ਮਨ ਨਿਰਮਲ ਆਉਣ ਜਾਣ ਲਾਏ ਦੂਜੇ ਪਾਏ ਪਰਮ ਵਿਭੂਤੀ ਮਨ ਖੋਗੀ ਸਭ ਕਾਲ ਕਹੇ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸੰਭਾਲ ਮਨ ਮੇਰਿਆ ਅੰਤਰ ਸੱਚ ਲਗੇ ਵਾਪਾਰਾ ਮਨ ਮੇਰਿਆ ਜਨਮ ਪਦਾਰਥ ਪਾਏ ਕੇ ਇੱਕ ਸੱਚ ਲਗੇ ਵਾਪਾਰਾ ਸਤਿਗੁਰ ਸੇਵਨੇ ਆਪਣਾ ਅੰਤਰ ਸਬਦੀ ਅਪਾਰਾ ਸਭ ਕੁਛ ਘਰ ਮੇਂ ਬਾਹਰ ਨਾਹੀ ਬਾਹਰ ਟੋਲੇ ਸੋ ਪਰਮ ਪੁਲਾਈ ਗੁਰ ਪ੍ਰਸਾਦੀ ਜਿਨੇ ਅੰਤਰ ਪਾਇਆ ਸੋ ਅੰਤਰ ਬਾਰ ਸੋਹੇਲਾ ਜੀਓ ਸੋ ਅੰਤਰ ਬਾਰ ਸੋਹੇਲਾ ਜੀਓ ਫਰੀਦਾ ਜੰਗਲ ਜੰਗਲ ਕਿਆ ਪਾਵੇ ਵਨ ਕੰਡਾ ਮੋੜੇ ਵਸੇ ਰੱਬ ਗਿਆ ਲੀਏ ਜੰਗਲ ਕਿਆ ਟੋੜੇ ਮਨ ਮੇਰਿਆ ਅੰਤਰ
सर्वनाशी सदा लिपा तोई संसवाई पोप मत जो बाप भक्त मुकर माई जैसे छाई तैसे ही हर बसे निरंतर काठी खोजो पाई बाहर पीतर एको जानो ए गुरु ज्ञान बताई बाहर पीतर एको जानो ए गुरु ज्ञान बताई जन्मानिक विनया पाची ने मिटे ना परम की पाई मन मेरिया शक्ति देती है तो किसे नु दान दे सके जी ओ तनु नहीं याद ओ तनु विसरिया होया है जिस दी कृपा नाल ए सब कुछ है जी ओ विसरिया है तो फिर ये दान देना किसे काम नहीं ये सब कुछ किसे काम नहीं गुरु साहब कहंदे हन जे प्रसाद करे पुन बोधान मन आठ पैर कर किसका ध्यान जे प्रसाद तू आचार व्यवहारी तिस प्रभ को सास सास चितारी जे प्रसाद तेरा सुंदर रूप सो प्रसिमरो सदानूप जे प्रसाद तेरी निकी जात सो प्रसिमर सदा दिन रात जे प्रसाद तेरी पत्र है गुर प्रसाद नानक जस कहे मन मेरिया अंतर Oh,
ਸ਼ੁਕਰਾਨੇ ਦੀ ਲੋੜ ਹੈ, ਸਿਰਫ ਸ਼ੁਕਰਾਨਾ ਜੇ ਉਸਦਾ ਨਾਮ ਜਪਣਾ, ਜੇ ਉਸਦਾ ਕੀਰਤਨ ਵਿੱਚ ਸ਼ਾਮਿਲ ਹੋਣਾ ਹੈ, ਜੇ ਉਸਦੀ ਸੰਗਤ ਵਿੱਚ ਸ਼ਾਮਿਲ ਹੋਣਾ ਹੈ, ਕਥਾ ਕੀਰਤਨ ਸੁਣਨੀ ਹੈ, ਇਹ ਕੇਵਲ ਸ਼ੁਕਰਾਨਾ ਹੈ, ਹੋਰ ਕੁਛ ਵੀ ਨਹੀਂ। ਵਾਹਿਗੁਰੂ ਨੂੰ ਆਪਣੇ ਦਿਲ ਵਿੱਚ ਹਮੇਸ਼ਾ ਵਾਸਤੇ ਵਸਾਉਣਾ, ਜਿਸ ਦੇ ਕੋਈ ਔਕੜ ਕੋਈ ਦੁੱਖ ਤਕਲੀਫ ਆਵੇ ਉਸ ਵੇਲੇ ਵੀ ਯਾਦ ਰੱਖਣਾ ਅਤੇ ਸੁੱਖ ਵੇਲੇ ਵੀ ਯਾਦ ਰੱਖਣਾ, ਬਸ ਇਸ ਨੂੰ ਕਹਿੰਦੇ ਹਨ ਸ਼ੁਕਰਾਨਾ। ਤੋ ਮਹਾਰਾਜ ਆਖਦੇ ਹਨ, ਨਾਨਕ ਸਤਿਗੁਰੂ ਭੇਟੀਏ ਪੂਰੀ ਹੋਵੇ ਜੁਗਤ, ਹੱਸਦਿਆਂ ਖਿਲੰਦਿਆਂ ਪਹਿਨਦਿਆਂ ਖਵਾਉਂਦਿਆਂ ਵਿੱਚੇ ਹੋਵੇ ਮੁਕਤ, ਸਤਿਗੁਰ ਵਿੱਚ ਐਸੀ ਵਡਿਆਈ, ਸਤਿਗੁਰੂ ਵਿੱਚ ਐਸੀ ਵਡਿਆਈ, ਪੁੱਤਰ ਕਲਿੱਤਰ ਵਿੱਚੇ ਗਤ ਪਾਈ, ਮਨ ਮੇਰਿਆ ਤੇਰੇ ਤੇਰੇ
Oh, no.